तनता दे मालक कलजुग के बोहित नाम के जहाज हालत पालत के रक्षक लोक पर लोक के सहायक हाजर नाजर सिख जगत दे मौजूदा धर्म गुरु सतगुरु श्री गुरु ग्रंथ साहिब महाराज गुरु बाबा जी दी पावन गोद विच साहिबे कमाल सतगुरु श्री गुरु गोबिंद सिंह महाराज जी दा 350 साल प्रकाश पुरब ते गुरु दी दीदारां दी झलक गुर दीदारां दी असीस दे पात्र बने एक महात्मा उन्हां दी पावन याद विच अज असीं सारे जुड़े हाँ अपने सतगुरु जी नूं प्रेम विच भिज के फतेह दी सांझ कर लीए। रसना तो सारे जपो वाहिगुरु जी का खालसा वाहिगुरु जी की फतेह। साहिब दा वचन है जो फतेह पहलां बुलाउंदे ने जां बाद विच बुलाउंदे ने। गुरु साहिब कहिंदे साडा उन्हां वल मुख हुंदा है। याद रखियो मुख उत्थे है जिथे चरण होणगे। इस फतेह दी सांझ नूं जे असीं अपने घर विच संभालांगे प्रभात वेले अमृत वेले वाहिगुरु जी का खालसा वाहिगुरु जी की फतेह पिता पुत्र नूं धी माता नूं भैन भरा नूं गुरु साहिबां दी फतेह बुलावांगे साडे घर दी शुरुआत सकारात्मक ऊर्जा नाल होएगी पॉजिटिव होएगी। गुरु साहिबां दे चरण साडे घर विच पैणगे। तुसीं बहुत बार वेख्या होणा है निहंग सिंह जथेबंदियां दे जो विहंगम लोग हुंदे ने जां संत जनां दियां मंडलियां जदों सतगुरु श्री गुरु ग्रंथ साहिब जी नूं सीस झुकाउंदे ने वो अपनी रसना तो पुकारदे ने वाहिगुरु जी का खालसा। कोई महात्मा मिले गुरसिख मिले असीं फतेह बुलाउंदे आ पर बहुत बार असीं श्री गुरु ग्रंथ साहिब जी नूं सीस झुकाउंदे आ मंग तां मंगदे आ फतेह बुलाउणी भुल जांदे आ। जदों खालसा सतगुरु श्री गुरु गोबिंद सिंह जी दे दर्शनां नूं आउंदा सी तां सतगुरु जी नूं गुरसिख सिंह फतेह दी सांझ करदे सन। गुरु साहिब उस वल मुस्कुरा के तकदे। गुरु नानक पातशाह जी दी बाणी दा बचन जिन को नदर करम तिन कार नानक नदरी। एक पल सतगुरां दी नदर असीस मिलदी सेवक निहाल हो जांदा महसूस होंदा गुरु दर ते मेरी हाजरी लग गई क्योंकि सतगुरु जी ने मुस्कुराहट भरे चेहरे नाल मेरे वल तक लिया। कृपा कटाख अवलोकन कीनो दास का दुख बिदारियो। 1866 विच संत अतर सिंह जी ने पंजाब की धरती ते जन्म लिया। 1927 विच उन्होंने शरीर छड़ दिता। 13 मार्च उन्हां दा जन्म होया। शरीर करके केवल 61 वर्यां की उम्र बसर कीती। अमृत छकिया गुरु की संगत मिल गई गुरबाणी नाल प्यार पै गया। गुर की बाणी स्यों लाए प्यार एथै उथै एहो आधार आपे देवै देवनहार। गुर की बाणी स्यों रंग लाए गुर किरपाल होए दुख जाए। जिवें जिवें बाणी पढ़दे ने मन विच एक आवाज़ आई जिस दी बाणी पढ़ रहे हाँ कदे उसका मिलाप भी होवेगा। जिस गुरु की मैं बाणी पढ़ रहा कदे उसका मिलाप भी होवेगा। महापुरख बाबा आनंद सिंह जी नानकसर वाले बचन करते सन भलियो जे मनुखा जन्म विच गुरु का दीदार ना होया ता किस जन्म विच गुरु दे दर्शना दी उड़ी करदे हां। आखो सतनाम जे मनुखा जन्म विच अपने गुरु साहिब दा मिलाप ना होया ता किस जन्म विच दीदारां दी झलक रखदे हां। कल भगत रविदास जी दा जन्म दिहाड़ा सी ना उन्हां दा वचन है बाणी विच बहुत जन्म बिछड़े थे माधो इहो जन्म तुम्हारे लिखे। संत शब्द की महिमा संत अखर गुरबाणी विच अनगिणत थावां ते असी जपया है ते सुनिया है।
ਜਦੋਂ ਕੋਈ ਪਰਮਾਤਮਾ ਦੇ ਸ਼ੁਭ ਗੁਣਾਂ ਨੂੰ ਪਰਮਾਤਮਾ ਦੀ ਬਾਣੀ ਨੂੰ ਆਪਣੀ ਰਸਨਾ ਤੋਂ ਜਪਦਾ, ਜਪਦਿਆਂ ਜਪਦਿਆਂ ਜੇ ਉਸ ਦਾ ਜਾਪ ਵਾਹਿਗੁਰੂ ਨੂੰ ਪ੍ਰਵਾਨ ਹੋ ਗਿਆ, ਪ੍ਰਭੂ ਦੀ ਉਸ ਜਪਣ ਵਾਲੇ ਉੱਤੇ ਜਦੋਂ ਨਜ਼ਰ ਪੈਂਦੀ ਹੈ, ਗੁਰੂ ਦੀ ਨਜ਼ਰ ਨਾਲ ਉਹ ਮਨੁੱਖ ਸੰਤ ਬਣ ਜਾਂਦਾ। ਪੂਰਾ ਗੁਰ ਆਖਿਓ ਜਾਂਕਾ ਮੰਤਰ ਅੰਮ੍ਰਿਤ ਦ੍ਰਿਸ਼ਟ ਪੇਖੈ। ਜਦੋਂ ਪਰਮਾਤਮਾ ਸਤਿਗੁਰੂ ਜੀ ਪਰਮ ਪਿਤਾ ਵਾਹਿਗੁਰੂ ਕਿਸੇ ਵੱਲ ਅੰਮ੍ਰਿਤ ਭਰੀ ਦ੍ਰਿਸ਼ਟੀ ਨਾਲ ਤੱਕਦੇ ਨੇ, ਹੋਏ ਸੰਤ ਉਹ ਮਨੁੱਖ ਸੰਤ ਬਣ ਜਾਂਦਾ। ਗੁਰੂ ਅੰਗਦ ਦੇਵ ਮਹਾਰਾਜ ਖੰਡੂਰ ਸਾਹਿਬ ਪ੍ਰਭਾਤ ਵੇਲੇ ਜਦੋਂ ਬੰਦਗੀ ਕਰਕੇ ਉੱਠਦੇ ਸਨ ਨਾ, ਸਤਿਗੁਰਾਂ ਦੀ ਨਜ਼ਰ ਇਹ ਅਸੀਸ ਲੈਣ ਲਈ ਅਣਗਿਣਤ ਲੋਕ ਗੁਰੂ ਦੇ ਦੁਆਰ 'ਤੇ ਸੀਸ ਝੁਕਾ ਜਾ ਬੈਠਦੇ ਸਨ। ਕਿਸ ਲਈ ਸਜਦਾ ਕਿਸ ਲਈ ਕਰਦੇ ਸਨ? ਉਹ ਮਹਿਸੂਸ ਕਰਦੇ ਸਨ ਕਿ ਸਤਿਗੁਰੂ ਗੁਰੂ ਅੰਗਦ ਦੇਵ ਜੀ ਜਦੋਂ ਬੰਦਗੀ ਕਰਕੇ ਉੱਠਣਗੇ, ਜਿਸ ਵਾਰ ਵੀ ਗੁਰੂ ਸਾਹਿਬ ਤੱਕਣਗੇ, ਉਹ ਜੀਵ ਦੇ ਦੁੱਖ, ਉਹਦੇ ਦਰਦ, ਉਹਦੇ ਤਨ ਦੀ, ਉਹਦੇ ਮਨ ਦੀ, 84 ਲੱਖ ਬੰਧਨਾਂ ਦੀ ਜੋ ਪੀੜਾ ਹੈ ਉਹ ਮਿਟ ਜਾਵੇਗੀ। ਸਹਿਬਾਣੀ 'ਚ ਕਹਿੰਦੇ ਸਾਰੇ ਮਿਲ ਕੇ ਜਪਿਓ, ਪੌੜੀ ਹੈ, ਜਾਂ ਤੂੰ ਮੇਰਾ ਵੱਲ ਹੈ ਤਾਂ ਕਿਆ ਮੋਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ, ਲਖਮੀ ਤੋਟ ਨਾ ਆਵਈ ਖਾਏ ਖਰਚ ਰਹੰਦਾ, 84 ਲੱਖ ਮੇਦਨੀ ਸਭ ਸੇਵ ਕਰੰਦਾ, ਇਹ ਵੈਰੀ ਮਿੱਤਰ ਸਭ ਕੀਤਿਆਂ ਨੈ ਮੰਗੈ ਮੰਦਾ, ਲੇਖਾ ਕੋਈ ਨਾ ਪੁੱਛੀ ਜਾਂ ਹਰ ਬਖਸ਼ੰਦਾ, ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਬਿੰਦਾ, ਸਭੇ ਕਾਜ ਸਵਾਰਿਆ ਜਾਂ ਤੁਧ ਪਾਵੰਦਾ। ਸੰਤ ਅਤਰ ਸਿੰਘ ਜੀ ਨੇ ਅੰਮ੍ਰਿਤ ਛਕਿਆ, ਗੁਰਬਾਣੀ ਨਾਲ ਪ੍ਰੀਤ ਪੈ ਗਈ, ਗੁਰ ਇਤਿਹਾਸ ਨੂੰ ਸੁਣਿਆ ਗੁਰੂ ਜੀ ਦੇ ਗ੍ਰੰਥੀ ਸਿੰਘ ਰਾਹੀਂ। ਫੌਜ ਵਿੱਚ ਸਨ, ਗ੍ਰੰਥੀ ਸਿੰਘ ਜੀ ਤੋਂ ਪ੍ਰੇਰਨਾ ਮਿਲੀ, ਗੁਰ ਇਤਿਹਾਸ ਨੂੰ ਸੁਣਦੇ ਨੇ, ਮਨ 'ਚ ਪ੍ਰੀਤ ਬੱਝ ਗਈ। ਜਿਸ ਸਤਿਗੁਰੂ ਦੀ ਪਾਹੁਲ ਪ੍ਰਾਪਤ ਕੀਤੀ, ਜਿਸ ਦੀ ਬਾਣੀ ਪੜ੍ਹਦੇ ਹਾਂ, ਕਦੇ ਇਸ ਜਨਮ ਵਿੱਚ ਉਸ ਦੇ ਦਰਸ਼ਨ ਵੀ ਹੋਣਗੇ। ਗੁਰੂ ਅਮਰਦਾਸ ਜੀ ਦੇ ਸਮੇਂ ਪ੍ਰੇਮਾ ਕੋੜੀ ਦੀ ਆਪਾਂ ਸਾਖੀ ਸੁਣਦੇ ਹਾਂ ਕਿ ਸੰਗਤ ਸ਼ਬਦ ਪੜ੍ਹਦੀ ਜਾ ਰਹੀ ਸੀ, ਇਸ ਕੁਸ਼ਟ ਰੋਗੀ ਦੇ ਕੰਨਾਂ ਵਿੱਚ ਆਵਾਜ਼ ਪਈ, ਰਿੜਦਾ ਹੋਇਆ ਉੱਠ ਕੇ ਜੋ ਵੀ ਉਹਦੇ ਕੋਲ ਸੁਚੱਜ ਸੀ, ਢੰਗ ਸੀ, ਸੰਗਤ ਦੇ ਕਾਫਲੇ ਤੱਕ ਪਹੁੰਚਿਆ, ਅਰਜ ਕੀਤੀ ਮੈਨੂੰ ਉੱਥੇ ਲੈ ਜਾਓ ਜਿਸ ਦੀ ਬਾਣੀ ਸੁਣ ਕੇ ਮੇਰੇ ਤਨ ਨੂੰ ਸ਼ਾਂਤੀ ਮਿਲੀ ਹੈ, ਮਨ ਇਕਾਗਰ ਹੋਇਆ। ਸੰਤ ਅਤਰ ਸਿੰਘ ਜੀ ਦੇ ਵੀ ਧਿਆਨ 'ਚ ਐਸਾ ਹੀ ਫੁਰਨ ਆਇਆ, ਸਲੀਕਾ ਹੈ, ਸੁਚੱਜ ਹੈ, ਗੁਰੂ ਦਰ 'ਤੇ ਜਾਂਦਿਆਂ ਬਾਣੀ ਪੜ੍ਹ ਕੇ ਜਾਈਏ, ਗੁਰੂ ਦਾ ਮਿਲਾਪ ਹੋ ਸਕਦਾ ਹੈ। ਨਹੀਂ ਤਾਂ ਸਾਹਿਬ ਕਹਿੰਦੇ ਪਿਆਰੇ ਇਨ ਵਿਦ ਮਿਲ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸਵਾਮੀ ਕੈ ਦੁਆਰਾ, ਦੀਜੈ ਬੁੱਧ ਵਿਵੇਕਾ। ਮੇਰੇ ਤੋਂ ਪਹਿਲਾਂ ਸੰਤ ਜਨਾਂ ਦੀ ਰਸਨਾ ਤੋਂ ਤੁਸੀਂ ਇੱਕ ਗੱਲ ਸੁਣੀ ਸੀ ਕਿ 9 ਗੁਰੂ ਸਾਹਿਬਾਨ ਨੇ ਪੰਜਾਬ ਦੀ ਧਰਤੀ 'ਤੇ ਜਨਮ ਲਿਆ, ਆਖਰ ਗੁਰੂ ਗੋਬਿੰਦ ਸਿੰਘ ਜੀ ਬਿਹਾਰ ਪਟਨਾ ਕਿਉਂ ਗਏ? ਸਾਲਸ ਰਾਏ ਜੋਹਰੀ ਨੂੰ ਸੰਗਤ ਮਿਲੀ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੀ, ਬੇਨਤੀ ਕਰਕੇ ਉਹ ਆਪਣੇ ਘਰ ਲੈ ਗਏ। ਸਤਿਗੁਰੂ ਕੁਝ ਦਿਨ ਰਹੇ, ਤੁਰਨ ਲੱਗੇ, ਜੋਹਰੀ ਨੇ ਅਰਜ ਕੀਤੀ ਸਾਹਿਬ ਜਾਣਾ ਹੈ, ਮਹਾਰਾਜ ਕਹਿੰਦੇ ਤੂੰ ਪਿਆਰ ਨਾਲ ਸੇਵਾ ਨਿਭਾਈ, ਕੁਝ ਮੰਗ ਲੈ। ਸਤਿਗੁਰੂ ਨਾਨਕ ਦੇਵ ਮਹਾਰਾਜ ਜੇ ਤੁੱਠੇ ਹੋ ਜ਼ਿੰਦਗੀ ਭਰ ਮੇਰੇ ਘਰ ਰਹੋ। ਗੁਰੂ ਸਾਹਿਬ ਕਹਿੰਦੇ ਜੋਹਰੀ ਹੁਣ ਤਾਂ ਦੁਨੀਆਂ ਨੂੰ ਤਾਰਨਾ। ਸਤਿਗੁਰੂ ਜੀ ਨੇ 4 ਉਦਾਸੀਆਂ ਕੀਤੀਆਂ 25 ਸਾਲਾਂ ਵਿੱਚ, ਤਕਰੀਬਨ 13,900 ਤੋਂ ਵੱਧ ਗੁਰੂ ਸਾਹਿਬ ਜੀ ਨੇ ਪੈਦਲ ਸਫ਼ਰ ਕੀਤਾ, 13,900 ਕਿਲੋਮੀਟਰ ਦੇ ਨੇੜੇ ਗੁਰੂ ਸਾਹਿਬ ਜੀ ਨੇ ਪੈਦਲ ਸਫ਼ਰ ਕੀਤਾ 25 ਸਾਲਾਂ 'ਚ। ਕਹਿੰਦੇ ਜੋਹਰੀ ਦੁਨੀਆਂ ਨੂੰ ਤਾਰਨਾ, ਪਰ ਤੇਰੇ ਨਾਲ ਪ੍ਰੇਮ ਹੈ, ਤੈਨੂੰ ਕਹਿ ਚੁੱਕਿਆਂ ਕੁਝ ਮੰਗ ਲੈ, ਸਾਡਾ ਵਚਨ ਹੈ ਸਮਾਂ ਆਵੇਗਾ ਤੇਰੀ ਮੰਗ ਨੂੰ ਫਲ ਲੱਗੇਗਾ। ਪੀੜ੍ਹੀ ਦਰ ਪੀੜ੍ਹੀ ਸਾਲਸ ਰਾਏ ਜੋਹਰੀ ਦਾ ਪਰਿਵਾਰ 9 ਗੁਰੂ ਸਾਹਿਬਾਨਾਂ ਤੱਕ ਜੁੜਿਆ ਰਿਹਾ। ਸਾਲ ਬਾਅਦ ਕੋਈ ਸਬੱਬ ਬਣਾਉਣਾ, ਕਦੇ ਕਿਸੇ ਸੇਵਕ ਰਾਹੀਂ, ਕਿਸੇ ਮਸੰਦ ਰਾਹੀਂ ਆਪਣੇ ਘਰ ਦਾ ਦਸਵੰਧ ਗੁਰੂ ਦੀ ਭੇਟ ਵਿੱਚ ਭੇਜਣਾ। ਜਦੋਂ ਗੁਰੂ ਤੇਗ ਬਹਾਦਰ ਜੀ ਨੇ ਸਿੱਖ ਜਗਤ ਦਾ ਪਹਿਲਾ ਅਖੰਡ ਪਾਠ ਸਾਹਿਬ ਤ੍ਰਿਬੈਣੀ ਇਲਾਹਾਬਾਦ ਦੀ ਧਰਤੀ 'ਤੇ ਕੀਤਾ,
ਉਸ ਅਖੰਡ ਪਾਠ ਵਿੱਚ ਅਰਦਾਸ ਕੀ ਸੀ? ਸਾਡੇ ਘਰ ਸਪੁੱਤਰ ਜਨਮ ਲਵੇ। ਮਾਤਾ ਗੁਜਰੀ ਜੀ ਦੇ ਕੁੱਖ ਵਿੱਚ ਬਾਲਕ ਇਲਾਹਾਬਾਦ ਪ੍ਰਵੇਸ਼ ਹੋਏ। ਸਭਾ ਬੈਸਾ ਬਣਿਆ। ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਰਾਜਿਆਂ ਦੀ ਸੁਲਾਹ ਕਰਾਉਣ ਲਈ ਆਸਾਮ ਵੱਲ ਚਲੇ ਗਏ ਅਤੇ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਜੁੜਿਆ ਹੋਇਆ ਸਤਸੰਗੀ ਸਾਲਸਰਾਏ ਜੋੜੀ ਦਾ ਜਿਹੜਾ ਪਰਿਵਾਰ ਸੀ ਨਾ, ਉਸ ਘਰ ਗੁਰੂ ਜੀ ਨੇ ਮਾਤਾ ਗੁਜਰੀ ਜੀ ਨੂੰ ਭੇਜ ਦਿੱਤਾ, ਜਿੱਥੇ ਅੱਜ ਤਖ਼ਤ ਸ਼੍ਰੀ ਪਟਨਾ ਸਾਹਿਬ ਹੈ। ਇਹ ਸਾਲਸਰਾਏ ਜੋੜੀ ਦਾ ਘਰ ਸੀ। ਉੱਥੇ ਬਾਲਕ ਗੋਬਿੰਦ ਰਾਏ ਜੀ ਦਾ ਸਿੱਖ ਜਗਤ ਖਾਲਸਾ ਪੰਥ ਦੇ ਪਿਤਾ ਸਤਿਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਹੋਇਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਸ ਸਾਖੀ ਤੋਂ ਮੋਰਲ ਕੀ ਮਿਲਦਾ ਹੈ, ਥੀਮ ਕੀ ਹੈ? ਕੋਈ ਜੁੜਿਆ ਹੈ, ਕੋਈ ਸਿਦਕ ਰੱਖ ਕੇ ਸੇਵਾ ਨਿਭਾਉਂਦਾ, ਪੀੜ੍ਹੀ ਦਰ ਪੀੜ੍ਹੀ ਜੁੜਿਆ। ਗੁਰੂ ਕਿਸੇ ਦੀ ਸੇਵਾ ਨਹੀਂ ਰੱਖਦੇ, ਉਹਨੂੰ ਫਲ ਜ਼ਰੂਰ ਮਿਲਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹਨਾਂ ਦੀ ਭਾਵਨਾ ਸੀ, ਉਡੀਕ ਸੀ, ਵੱਡੇ ਬਜ਼ੁਰਗਾਂ ਤੋਂ ਸੁਣਿਆ ਸੀ ਗੁਰੂ ਨਾਨਕ ਪਾਤਸ਼ਾਹ ਦਾ ਬਚਨ, ਤੁਹਾਡੇ ਘਰ ਜ਼ਰੂਰ ਆਵਾਂਗੇ। ਨੌ ਗੁਰੂ ਸਾਹਿਬਾਨਾਂ ਤੱਕ ਜੁੜੇ ਰਹੇ, ਉਡੀਕ ਰਹੀ। ਆਖਰ ਦਸਮ ਪਿਤਾ ਨੇ ਗੁਰੂ ਨਾਨਕ ਪਾਤਸ਼ਾਹ ਦਾ ਕੀਤਾ ਬਚਨ ਸੰਪੂਰਨ ਕੀਤਾ। ਸਾਨੂੰ ਸਤਸੰਗੀ ਬਣ ਕੇ ਰਹਿਣਾ ਚਾਹੀਦਾ। ਸੰਤ ਅਤਰ ਸਿੰਘ ਜੀ ਦੀ ਭਾਵਨਾ ਬਣੀ, ਚੱਲ ਪਏ। ਅਜੇ ਦੁਨਿਆਵੀ ਲੋਕ ਕੋਈ ਫੌਜੀ ਦੇ ਰੂਪ ਵਿੱਚ ਜਾਣਦੇ ਸਨ, ਕੋਈ ਭਾਈ ਅਤਰ ਸਿੰਘ ਅਤੇ ਕੋਈ ਸਰਦਾਰ ਅਤਰ ਸਿੰਘ ਕਰਕੇ ਜਾਣਦਾ ਸੀ। ਸੁਚੱਜ ਬਣਾਇਆ ਚੱਲਣ ਦਾ, ਹਜ਼ੂਰ ਸਾਹਿਬ ਗੁਰੂ ਸਾਹਿਬਾਂ ਦੇ ਦਰਸ਼ਨਾਂ ਨੂੰ ਚੱਲ ਪਏ। ਸੱਜਾ ਕਦਮ ਪੁੱਟਿਆ ਵਾਹੇ ਕਿਹਾ, ਖੱਬਾ ਪੈਰ ਪੁੱਟਿਆ ਗੁਰੂ ਕਹਿ ਦਿੱਤਾ। ਪੈਦਲ ਹਜ਼ੂਰ ਸਾਹਿਬ ਪਹੁੰਚੇ, ਵਾਹਿਗੁਰੂ ਵਾਹਿਗੁਰੂ ਜਪਦਿਆਂ ਹਜ਼ੂਰ ਸਾਹਿਬ ਤੱਕ ਜਦੋਂ ਗਏ, ਅਜੇ ਦੀਦਾਰ ਨਹੀਂ ਹੋਏ। ਮਨ ਹੋਰ ਬੈਰਾਗੀ ਹੋ ਗਿਆ, ਮਨ ਵਿੱਚ ਇੱਕੋ ਤਾਂਘ ਲੱਗੀ ਹੈ, ਕਦੋਂ ਮਿਲਣ ਹੋਵੇਗਾ, ਕਦੋਂ ਮਿਲਾਪ ਹੋਵੇਗਾ? ਜੇ ਉਸਨੇ ਨਹੀਂ ਮਿਲਣਾ, ਐਸੇ ਜੀਵਨ ਨਾਲੋਂ ਮੌਤ ਚੰਗੀ। ਗੋਦਾਵਰੀ ਵਿੱਚ ਛਾਲ ਮਾਰ ਦਿੱਤੀ, ਗੋਦਾਵਰੀ ਨਦੀ ਵਿੱਚ ਛਾਲ ਮਾਰ ਦਿੱਤੀ। ਕਿਸੇ ਅਗੰਮੀ ਸ਼ਕਤੀ ਨੇ ਬਾਹਰ ਕੱਢ ਲਿਆ, ਫਿਰ ਪੁਕਾਰ ਕੀਤੀ, ਬਾਹਰ ਵੀ ਕੱਢਦੇ ਹੋ, ਮੌਤ ਤੋਂ ਵੀ ਬਚਾਉਂਦੇ ਹੋ, ਅਜੇ ਦੀਦਾਰ ਨਹੀਂ ਦੇ ਰਹੇ, ਅਜੇ ਦਰਸ਼ਨ ਨਹੀਂ ਹੋ ਰਹੇ। ਆਖਰ ਸਤਿਗੁਰੂ ਜੀ ਨੇ ਦਰਸ਼ਨ ਦਿੱਤੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਉਸ ਭਾਈ ਅਤਰ ਸਿੰਘ ਨੂੰ ਦੀਦਾਰ ਹੋਇਆ, ਇੱਕ ਦੀਦਾਰ ਦੀ ਝਲਕ ਪੈ ਗਈ। ਇੱਥੇ ਨਹੀਂ ਗੱਲ ਰੁਕੀ, ਅੰਦਰ ਇੰਨਾ ਪ੍ਰੇਮ ਵਧਿਆ, ਹਜ਼ੂਰ ਸਾਹਿਬ ਦੀ ਧਰਤੀ 'ਤੇ ਰਹਿ ਕੇ ਸਵਾ ਲੱਖ ਜਪਜੀ ਸਾਹਿਬ ਦਾ ਪਾਠ ਕਰ ਲਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਤੇ ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਗੁਰੂ ਗੋਬਿੰਦ ਸਿੰਘ ਜੀ ਦੇ ਉਹ ਪਿਆਰੇ ਪੁੱਤਰ ਬਣ ਗਏ ਅਤੇ ਦੁਨੀਆਂ ਦੇ ਲੋਕਾਂ ਨੇ ਗੁਰੂ ਸਾਹਿਬਾਂ ਦੇ ਪੁੱਤਰਾਂ ਨੂੰ ਕਦੀ ਸਾਹਿਬਜ਼ਾਦਾ ਕਰਕੇ ਪੁਕਾਰਿਆ ਅਤੇ ਇਸ ਭਾਈ ਅਤਰ ਸਿੰਘ ਨੂੰ ਸੰਸਾਰ ਦੇ ਲੋਕਾਂ ਨੇ ਸੰਤ ਅਤਰ ਸਿੰਘ ਕਹਿ ਕੇ ਪੁਕਾਰਨਾ ਪ੍ਰਾਰੰਭ ਕਰ ਲਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਬਖਸ਼ਿਸ਼, ਇਹ ਮਿਹਰ ਉਹਨਾਂ ਨੇ ਪ੍ਰਾਪਤ ਕੀਤੀ। ਸਾਨੂੰ ਉਹਨਾਂ ਦੀ ਸਾਖੀ ਵਿੱਚੋਂ, ਜੀਵਨ ਵਿੱਚੋਂ ਸੇਧ ਮਿਲਦੀ ਹੈ। ਜੇ ਗੁਰੂ ਦਰ 'ਤੇ ਜਾਈਏ, ਵਾਹਿਗੁਰੂ ਜਪਦਿਆਂ ਜਾਈਏ, ਜੇ ਗੁਰੂ ਦਰਬਾਰ ਵਿੱਚ ਮੱਥਾ ਟੇਕੀਏ, ਕੁਝ ਘੜੀਆਂ ਬੈਠ ਕੇ ਨਾਮ ਜਪ ਲਈਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਸੀ ਧਾਰਮਿਕ ਦੇਣ ਸੰਤ ਮਹਾਂਪੁਰਖਾਂ ਦੀ। ਸਮਾਜਿਕ ਦੇਣ ਕੀ ਸੀ? ਉਸ ਸਮੇਂ 'ਚ ਸਿੱਖ ਜਗਤ ਅੰਦਰ ਸੰਤ ਮੰਡਲੀ ਵਿੱਚੋਂ ਜੇ ਕਿਸੇ ਨੇ ਸਮਾਜ ਲਈ ਕੁਝ ਸੋਚਿਆ ਤਾਂ ਸੰਤ ਅਤਰ ਸਿੰਘ ਜੀ ਨੇ ਪੁੱਤਰੀਆਂ ਲਈ, ਬੱਚਿਆਂ ਲਈ ਸਕੂਲ ਬਣਾਇਆ। ਐਜੂਕੇਸ਼ਨ ਦੇ ਦਾਇਰੇ ਵਿੱਚ ਉਹਨਾਂ ਨੇ ਪਹਿਲ ਕੀਤੀ, ਸਮਾਜ ਨੂੰ ਸੁਨੇਹਾ ਦਿੱਤਾ, ਜੇ ਭਾਰਤ ਵਰਸ਼ ਦੇ ਬੱਚਿਆਂ ਨੂੰ, ਸਿੱਖ ਕੌਮ ਦੇ ਪੁੱਤਰ ਪੁੱਤਰੀਆਂ ਨੂੰ ਅੱਗੇ ਉੱਚਾ ਕਰਨਾ, ਹੋਰ ਅੱਗੇ ਵਧਾਉਣਾ, ਇਹਨਾਂ ਨੂੰ ਗੁਰੂ ਦੀ ਬਾਣੀ ਨਾਲ ਜੋੜਨਾ, ਇਹਨਾਂ ਨੂੰ ਸੰਸਾਰ ਦੀ ਵਿੱਦਿਆ ਪੜ੍ਹਾਓ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਸ ਮਾਲਵੇ ਦੇਸ਼ ਵਿੱਚ, ਮਾਲਵੇ ਇਲਾਕੇ ਵਿੱਚ ਜਿੱਥੇ ਪੜ੍ਹਾਈ ਦਾ ਕੋਈ ਅੱਖਰ ਨਹੀਂ ਸੀ, ਉੱਥੇ ਮਹਾਂਪੁਰਖਾਂ ਨੇ ਨਾਮ ਦਾ ਅਤੇ ਸਮਾਜ ਦੀ ਪੜ੍ਹਾਈ ਦਾ ਬੀਜ ਬੀਜਿਆ। ਅਬ ਕੱਲੂ ਆਇਓ ਰੇ ਇੱਕ ਨਾਮ ਬੋਹੋ ਬੋਹੋ। ਜਿਸ ਧਰਤੀ 'ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਵਾ ਲੱਖ ਜਪਜੀ ਸਾਹਿਬ ਦਾ ਪਾਠ ਕੀਤਾ ਸੀ ਨਾ, ਤੁਸੀਂ ਸ਼ਬਦ ਸੁਣਦੇ ਹੋ, ਜਪਦੇ ਹੋ, ਲੱਖੀ ਜੰਗਲ ਖਾਲਸਾ, ਉਸ ਧਰਤੀ 'ਤੇ ਸੰਤ ਅਤਰ ਸਿੰਘ ਜੀ ਨੇ ਬੈਠ ਕੇ ਬੰਦਗੀ ਕੀਤੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਆਪਾਂ ਦਾਤ ਕੀ ਲੈ ਕੇ ਜਾਣੀ, ਅਸੀਂ ਇੱਥੋਂ ਕੀ ਲੈ ਕੇ ਜਾਣਾ? ਜਦੋਂ ਵੀ ਆਪ ਜੀ ਭੋਜਨ ਛਕਦੇ ਹੋ ਨਾ,
ਪ੍ਰਸ਼ਾਦਾ ਛਕਦੇ ਹੋ, ਬ੍ਰੇਕਫਾਸਟ ਲੰਚ ਡਿਨਰ ਕਰਦੇ ਹੋ, ਪੰਜ ਵਾਰ ਮੂਲ ਮੰਤਰ ਦਾ ਜਾਪ ਜਪ ਕੇ ਆਪ ਜੀ ਭੋਜਨ ਛਕਿਆ ਕਰੋ। ਜਦੋਂ ਵੀ ਤੁਸੀਂ ਚਾਹ ਦੁੱਧ ਪਾਣੀ ਪੀਂਦੇ ਹੋ, ਗਰਮੀ ਹੈ ਸੁੱਤੇ ਸਿੱਧ 10 ਗਲਾਸ ਪਾਣੀ ਪੀ ਜਾਂਦੇ ਹਾਂ, ਜਦੋਂ ਵੀ ਚਾਹ ਦੁੱਧ ਪਾਣੀ ਜੂਸ ਪੀਂਦੇ ਹੋ, ਕੋਈ ਵੀ ਲਿਕੁਇਡ ਲਓ, ਪੰਜ ਵਾਰ ਵਾਹਿਗੁਰੂ ਜਪ ਕੇ ਪਾਣੀ ਪੀ ਲਿਆ ਕਰੋ। ਜੇ ਦਿਨ 'ਚ 10 ਵਾਰ ਪਾਣੀ ਪੀਵਾਂਗੇ, ਕੋਈ ਲਿਕੁਇਡ ਲਵਾਂਗੇ, ਸੁੱਤੇ ਸਿੱਧ 50 ਵਾਰ ਵਾਹਿਗੁਰੂ ਦਾ ਜਾਪ ਹੋ ਜਾਏਗਾ, ਆਖੋ ਸਤਨਾਮ, ਸਾਡਾ ਜੀਵਨ ਸਫਲ ਬਣ ਜਾਏਗਾ। ਸਾਨੂੰ ਇੱਕ ਸੰਤ ਦੀ ਜੀਵਨੀ ਦਾ, ਸੰਗਤ ਦਾ ਪਤਾ ਲੱਗੇਗਾ, ਆਖਰ ਮਹਾਤਮਾ ਬਣਨ ਦਾ ਲਾਭ ਕੀ ਹੈ, ਸੰਤਾਂ ਦੀ ਸੰਗਤ ਵਿੱਚੋਂ ਸਾਨੂੰ ਮਿਲਦਾ ਕੀ ਹੈ, ਸਾਨੂੰ ਸਮਝ ਆ ਜਾਵੇਗੀ। ਜਿਸ ਲਈ ਗੁਰੂ ਜੀ ਨੇ ਬਾਣੀ 'ਚ ਕਿਹਾ, ਜਿੰਨਾ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ। ਸਾਸ ਅਸੀਂ ਜਿਹੜਾ ਸਾਹ ਲੈਂਦੇ ਜਪਦੇ ਹਾਂ, ਗਿਰਾਸ ਦੀ ਭਗਤੀ, ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਪੜ੍ਹੀਏ, ਗਿਰਾਸ ਦੀ ਭਗਤੀ ਦਾ ਪਤਾ ਲੱਗਦਾ। ਜਦੋਂ ਅਸੀਂ ਭੋਜਨ ਛਕਦੇ ਹਾਂ, ਰੋਟੀ ਖਾਂਦੇ ਹਾਂ, ਉਹਨੂੰ ਚਿੱਥਦੇ ਹਾਂ ਨਾ ਦੰਦਾਂ ਦੇ ਨਾਲ, ਭੋਜਨ ਨੂੰ ਚਿੱਥਦੇ ਹਾਂ, ਜਿੰਨੀ ਵਾਰ ਚਿੱਥੀਏ ਉਨੀ ਵਾਰ ਵਾਹਿਗੁਰੂ ਵਾਹਿਗੁਰੂ ਕਹੀਏ। ਗੁਰੂ ਅਮਰਦਾਸ ਜੀ ਕਹਿੰਦੇ ਇਹ ਗਿਰਾਸ ਦੀ ਭਗਤੀ ਹੈ, ਆਖੋ ਸਤਨਾਮ। ਜਿੰਨਾ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ, ਮਨ ਮੰਤ ਧਨ ਸੇ ਸਹੀ ਨਾਨਕਾ ਪੂਰਨ ਸੋਈ। ਗੁਰੂ ਸਾਹਿਬ ਜੀ ਨੇ ਬਾਣੀ 'ਚ ਕਿਹਾ, ਸੰਤ ਚਰਨ ਮੋਰ ਲਓ ਮਾਥਾ ਹਮਰੇ ਮਸਤਕ, ਸੰਤ ਧਰੇ ਹਾਥਾ। ਅੱਜ ਬੜੂ ਸਾਹਿਬ ਅਕੈਡਮੀਆਂ ਵੱਲੋਂ ਇੱਕ ਇੱਕ ਦਿਨ ਵਿੱਚ 1-1 ਲੱਖ ਜਪਜੀ ਸਾਹਿਬ ਦੇ ਪਾਠ ਦੀ ਹਾਜ਼ਰੀ ਭਰੀ ਜਾਂਦੀ, ਆਖੋ ਸਤਨਾਮ। ਕਿੰਨਾ ਉੱਦਮ ਇੱਕ ਸੰਤ ਦਾ, ਸੰਤ ਅਤਰ ਸਿੰਘ ਜੀ ਦਾ ਬੀਜਿਆ ਬੀਜ, ਸੰਤ ਤੇਜਾ ਸਿੰਘ, ਸੰਤ ਇਕਬਾਲ ਸਿੰਘ ਜੀ ਨੇ ਅਜਿਹਾ ਪ੍ਰਫੁੱਲਿਤ ਕੀਤਾ। 1986 ਵਿੱਚ 5 ਸਟੂਡੈਂਟ ਆਏ ਅਤੇ ਅੱਜ 2017 ਵਿੱਚ ਜਦੋਂ ਸੰਤ ਅਤਰ ਸਿੰਘ ਜੀ ਨੂੰ ਸਰੀਰ ਛੱਡਿਆ 90 ਸਾਲ ਹੋ ਗਏ ਨੇ, ਅੱਜ ਹਜ਼ਾਰਾਂ ਦੀ ਤਾਦਾਦ ਵਿੱਚ ਵਿਦਿਆਰਥੀ ਰਹਿ ਕੇ ਬਾਣੀ ਪੜ੍ਹਦੇ ਨੇ, ਬੰਦਗੀ ਕਰਦੇ ਨੇ। ਅੱਜ ਇਹਨਾਂ ਅਕੈਡਮੀਆਂ ਵੱਲੋਂ ਪੜ੍ਹੇ ਹੋਏ ਬੱਚੇ ਸਾਡੇ ਦੇਸ਼ ਵਿੱਚ, ਵਿਦੇਸ਼ ਵਿੱਚ ਕਿਤੇ ਜੱਜ ਲੱਗੇ ਨੇ, ਕਿਤੇ ਅਫਸਰ ਲੱਗੇ ਨੇ, ਕਿਤੇ ਪ੍ਰਿੰਸੀਪਲ ਹਨ। ਉਹਨਾਂ ਨੇ ਪੜ੍ਹਾਈਆਂ ਵਿੱਚ ਅਜਿਹੀਆਂ ਮੱਲਾਂ ਮਾਰੀਆਂ ਜਿਵੇਂ ਭਾਰਤ ਵਰਸ਼ ਵਿੱਚ ਹਿੰਦੂ ਮਤ ਵੱਲੋਂ DAV ਸਕੂਲ ਕਾਲਜ ਬਣਾਏ ਗਏ ਨੇ, ਈਸਾਈ ਮਤ ਵੱਲੋਂ ਕੋਨਵੈਂਟ ਸਕੂਲ ਬਣਾਏ ਗਏ ਨੇ, ਸਿੱਖ ਧਰਮ ਵਿੱਚ ਆਦਰਣੀਏ ਸੰਤ ਅਤਰ ਸਿੰਘ ਜੀ ਨੇ ਅਜਿਹਾ ਬੀਜ ਬੀਜਿਆ ਕਿ ਸਿੱਖ ਜਗਤ ਵੱਲੋਂ ਅਕਾਲ ਅਕੈਡਮੀ, ਅਕਾਲ ਯੂਨੀਵਰਸਿਟੀ, ਗੁਰੂ ਕਾਂਸ਼ੀ, ਇਹਨਾਂ ਨੇ ਜੋ ਉਪਰਾਲਾ ਕੀਤਾ, ਸਾਡੇ ਭਾਰਤ ਵਿੱਚ ਰਹਿੰਦੇ ਹਾਂ, ਦੇਸ਼ ਵਿੱਚ ਰਹਿੰਦੇ ਹਾਂ, ਸਿੱਖ ਬੱਚਿਆਂ ਨੂੰ ਇੱਕ ਅਲੱਗ ਪਹਿਚਾਣ ਜੇ ਪੜ੍ਹਾਈ ਦੇ ਮੁਕਾਮ ਵਿੱਚ ਮਿਲੀ ਹੈ, ਉਹ ਬੀਜ ਸੰਤ ਅਤਰ ਸਿੰਘ ਮਹਾਰਾਜ ਨੇ ਬੀਜਿਆ। ਆਖੋ ਸਤਨਾਮ। ਭੁੱਲ ਚੁੱਕ ਦੀ ਖਿਮਾ, ਗੁਰੂ ਸਾਹਿਬ ਅਸੀਸਾਂ ਬਖਸ਼ਣ। ਜ਼ਰੂਰ ਆਪਣੇ ਘਰਾਂ ਵਿੱਚ ਫਤਿਹ ਦੀ ਸਾਂਝ ਕਰਿਆ ਕਰੋ, ਤਾਂ ਕਿ ਗੁਰੂ ਦੀ ਗੋਦ ਵਿੱਚ ਸਾਡਾ ਆਇਆ ਹੋਰ ਵੀ ਸਫਲ ਹੋਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਹਿਮਾ ਵਿੱਚ ਇੱਕ ਬਚਨ ਕਹਿ ਕੇ ਸਮਾਪਤੀ ਕਰਦਾ ਕਿ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਕੈਦ ਕਰਨ ਲਈ ਦਿੱਲੀ ਤੋਂ ਜਦੋਂ ਸੈਦ ਖਾਂ ਗਿਆ, ਉਹਨਾਂ ਦੇ ਭੈਣ ਜੀ ਪੀਰ ਬੁੱਧੂ ਸ਼ਾਹ ਦੇ ਘਰੋਂ ਜੋ ਬੀਬਾ ਜੀ ਸਨ, ਉਹਨੇ ਆਪਣੇ ਭਰਾ ਨੂੰ ਪੁੱਛਿਆ, ਤੁਸੀਂ ਕਿਵੇਂ ਆਇਓ? ਕਹਿਣ ਲੱਗਾ, ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਕੈਦ ਕਰਨ ਆਇਆ, ਜੀਵਤ ਜਾਂ ਉਹਨਾਂ ਦਾ ਧੜ ਸਿਰ ਤੋਂ ਜੁਦਾ ਕਰਕੇ। ਉਹਨੇ ਕਿਹਾ ਕਿ ਮੈਂ ਤਾਂ ਗੁਰੂ ਜੀ ਦੀ ਸ਼ਰਧਾਲੂ ਹਾਂ, ਤੂੰ ਇਹ ਚੰਗਾ ਕਰਮ ਨਹੀਂ ਕਰਨ ਲੱਗਾ। ਕਹਿਣ ਲੱਗਾ, ਮੈਂ ਕਸਮ ਖਾ ਕੇ ਆਇਆ ਦਿੱਲੀ ਵਿੱਚ, ਹਜ਼ਾਰਾਂ ਫੌਜਾਂ ਮੇਰੇ ਨਾਲ ਨੇ। ਜਦੋਂ ਉੱਥੋਂ ਚੱਲ ਪਏ ਨਾ, ਪੀਰ ਬੁੱਧੂ ਸ਼ਾਹ ਦੇ ਘਰੋਂ ਬੀਬੀ ਨੇ ਅਰਦਾਸ ਕੀਤੀ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਹਾਡੇ ਪ੍ਰੇਮ ਵਿੱਚ ਅਸੀਂ ਆਪਣੇ ਦੋ ਪੁੱਤਰਾਂ ਦੀਆਂ ਸ਼ਹਾਦਤਾਂ ਪਾ ਲਈਆਂ ਨੇ, ਤੁਸੀਂ ਮਿਹਰ ਦੇ ਘਰ ਵਿੱਚ ਆਓ, ਜਾਂ ਤਾਂ ਰਣ ਭੂਮੀ ਵਿੱਚ ਮੇਰੇ ਭਰਾ ਦੀ ਮੌਤ ਹੋ ਜਾਵੇ, ਜਾਂ ਤੁਹਾਡੇ ਦਰਸ਼ਨ ਕਰਕੇ ਉਹਦੀ ਬੁੱਧੀ ਬਦਲ ਜਾਵੇ। ਐਸਾ ਹੀ ਹੋਇਆ। ਜਦੋਂ ਸਤਿਗੁਰੂ ਕਲਗੀਧਰ ਪਾਤਸ਼ਾਹ ਦੇ ਦੀਦਾਰ ਉਹਨੇ ਰਣ ਭੂਮੀ ਵਿੱਚ ਕੀਤੇ, ਦੋਨੋਂ ਗੋਡੇ ਧਰਤੀ 'ਤੇ ਰੱਖੇ, ਹਥਿਆਰ ਜ਼ਮੀਨ 'ਤੇ ਰੱਖ ਕੇ ਸਤਿਗੁਰੂ ਜੀ ਨੂੰ ਸਜਦਾ ਕਰ ਲਿਆ। ਗੁਰੂ ਸਾਹਿਬ ਜੀ ਨੇ ਕਿਹਾ, ਉੱਠ, ਵਾਰ ਕਰ। ਰਣ ਭੂਮੀ ਵਿੱਚ ਜੂਝਣ ਵਾਲੇ ਜਰਨੈਲ ਕਦੇ ਹਥਿਆਰ ਨਹੀਂ ਸੁੱਟਦੇ। ਕਹਿਣ ਲੱਗਾ, ਸਤਿਗੁਰੂ ਜੀ ਤੁਹਾਡੇ ਦੀਦਾਰ ਕੀਤੇ ਨੇ, ਦੀਦਾਰਾਂ ਦੀ ਝਲਕ ਨਾਲ
ਮੇਰੇ ਪਾਪਾਂ ਦਾ ਉਧਾਰ ਹੋ ਗਿਆ ਹੈ, ਮੇਰੇ ਗੁਨਾਹ ਮਾਫ਼ ਕਰੋ। ਉਹਨੇ ਆਪਣੇ ਪੁੱਤਰ ਨੂੰ ਜਰਨੈਲੀ ਦੇ ਕੇ ਦਿੱਲੀ ਵਾਪਸ ਭੇਜਿਆ। ਇੱਕ ਦੀਦਾਰਾਂ ਦੀ ਝਲਕ ਨਾਲ ਸਾਰੀ ਜ਼ਿੰਦਗੀ ਫਕੀਰ ਬਣ ਕੇ ਸਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਗੁਣਾਂ ਨੂੰ ਗਾਇਨ ਕਰਦਾ ਰਿਹਾ। ਆਖੋ ਸਤਨਾਮ। ਅਤੇ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਡੇ ਲਈ ਕੀ ਬਚਨ ਕੀਤਾ? ਸ਼੍ਰੀ ਦਸਮ ਗ੍ਰੰਥ ਚੌਪਈ ਸਾਹਿਬ ਵਿੱਚ ਗੁਰੂ ਸਾਹਿਬ ਜੀ ਨੇ ਕਿਹਾ, ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਜਿਸ ਜਾਪ ਨੂੰ ਜਪਦਿਆਂ ਸੰਤ ਅਤਰ ਸਿੰਘ ਜੀ ਹਜ਼ੂਰ ਸਾਹਿਬ ਪਹੁੰਚੇ, ਗੁਰੂ ਗੋਬਿੰਦ ਸਿੰਘ ਜੀ ਦੇ ਦੀਦਾਰ ਹੋਏ, ਪੰਜ ਵਾਰ ਜਾਪ ਕਰਕੇ ਸਮਾਪਤੀ। ਵਾਹਿਗੁਰੂ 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 ਵਾਹਿਗੁਰੂ। ਭੁੱਲ ਚੁੱਕ ਦੀ ਖਿਮਾ, ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਮਿਹਰ ਕਰਨ। ਆਪ ਸੰਗਤ ਵੀ ਅਰਦਾਸ ਕਰਿਓ ਕਿ ਸਤਿਗੁਰੂ ਜੀ ਆਦਰਣੀ ਪਰਮ ਪੂਜਾ ਸ਼੍ਰੀਮਾਨ ਸੰਤ ਇਕਬਾਲ ਸਿੰਘ ਜੀ ਅਤੇ ਸਮੁੱਚੇ ਉਹਨਾਂ ਦੇ ਸੇਵਾਦਾਰਾਂ ਤੋਂ ਸਟਾਫ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਪਾਸੋਂ ਪੰਥ ਦੀਆਂ ਸੇਵਾਵਾਂ ਆਪ ਲੈਂਦੇ ਰਹਿਣ, ਤਾਂ ਕਿ ਅਕਾਲ ਅਕੈਡਮੀਆਂ ਵਿੱਚ ਆਏ ਹੋਏ ਬੱਚੇ ਸਦੈਵ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।